नहीं तो फिर सब नाला नहीं देगी पाना से दूर कर दे मैं बड़ी तू पाना सिद्धू करता ना बेटा गाना ही लेके आऊंगा और ठीक ठाक हो हाँ हाँ बढ़िया बढ़िया और नमिता जी सत श्रीकाल मैं भी फिर कल ना बड़ी मुंडे हो की हाल है भीरे ठीक है भाई ठीक हो चढ़दी कला और बैठो जा मुंडे पानी चुका ओए हाँ वीर किवें आए हो पाना सिद्धू जी मैं थोड़े को एक फरियाद लैके आया मैं दसो वीर एजेंट को मेरा 25 लाख रुपया फसाया जी खासे टाइम तो मेरा कढ़वाया जी अच्छा अच्छा एडा तेरा मुंडा सोनी ठीक है हाँ आप पैसे कढ़ाए दी गए हाँ जी हाँ की गल होगी हुण किसी बंदे ने मेरी जमीन ते जी कब्जा कर रखा केड़ा बंदा जिहड़ी तेरी जमीन दे उत्ते कब्जा कर रहा है यार ऐ किवें धक्के ना कर लूं भैण चोद केड़ा गया प्रशासन मेरी कोई मदद नहीं कर रहा जी इसलिए मैं थोड़े को आ रहा मेरा साथ दो कोई गल नी बेफिक्र जा भाई आ गया तू टेंशन ना ले हुण कोई गल नी तू घरे सराहने थले बांध दे आ गए असीं मुंडिया कर गल उहदा ना फिर कोई नी कर दे गल ठीक है ना ठीक है हां चलदे आ फिर सोनी दे मुंडे दा कढ़ा के नहीं 25 लाख रुपया भैन चोद जी जंट जी अपनी पै नी मोड़दा दी गोरा जा भैन चोद नू करिया दी सीधा आपां ने जमीन कब्जा अपना बरकरार रहना चाहिए मेनू ए गल दी सूह आई है पाना सिद्धू कब्जा छड़वाउन लई आ रहा है समझे गल ठीक है भाई ठीक है भाने सिद्धू तू किथे मर्जी जोर चलाया पिछे आपदा तेरा इत्थे नहीं चलन दिंदे सी ओए मेरे नाल तू बहस ना कर भैन चो तुरदा के तोरा असी नहीं तुरदे हैगे मुंडे आ जाओ सफाई कर जब तू गल होगी फोन कर दी ठीक है भाई चलो चलिए ਜਾਣਦੇ ਬੰਦੇ ਨੂੰ ਪੈਸੇ ਆਏ ਕਿ ਨਾ ਪੱਤਰਾਂ ਦੇ ਲੱਗ ਗਿਆ 5 ਲੱਖ ਰੁਪਈਆ ਕਾਗਜ਼ਾਂ ਤੇ ਲੱਗ ਗਿਆ ਮੁੰਡਾ ਤਾਂ ਬਾਹਰ ਗਿਆ ਨੀ 5 ਲੱਖਾਂ ਦਾ ਲੱਗਦਾ ਕਾਗਜ਼ਾਂ ਤੇ ਅਸੀਂ ਸਰ 5 ਲੱਖ ਦਾ ਕਿਵੇਂ ਕਰੀਏ ਜੀ ਬਰਾ ਮੇਰੇ ਟਾਈਮ ਤਾਂ ਲੱਗਦਾ ਹੀ ਹੁੰਦਾ
ਬਦਮਾਸ਼ੀ ਕਰਦਾ ਪੈਸੇ ਦੇ ਨੀ ਰਿਹਾ ਹੈਗਾ ਪੁੱਤ ਬਹੁਤ ਔਖੇ ਹੋ ਪਿਆ ਬਾਹਲੀ ਮੈਂ ਤਾਂ ਕਰਜ਼ਾ ਚੱਕ ਕੇ ਕੁੜੀ ਵਾਸਤੇ ਉਹ ਕਰਿਆ ਸੀਗਾ ਵੀ ਚੱਲ ਬਾਹਰ ਚਲੀ ਜਾਊਗੀ ਤੈਨੂੰ ਪਤਾ ਹੀ ਆ ਹੁਣ ਹੋਰ ਕਿਸ ਤਰ੍ਹਾਂ ਕਰਨ ਵਾਲਾ ਕੋਈ ਹੈ ਨੀ ਫਿਰ ਭਾਈ ਸਾਡੇ ਪਿੰਡ ਦੇ ਤੁਸੀਂ ਜੱਟ ਬਣ ਕੇ ਜੱਟਾਂ ਤੂੰ ਜੱਟ ਬੋਲਦਾ ਅੱਛਾ ਸਾਡੀ ਪਿੰਡ ਦੇ ਵਿੱਚ ਤੂੰ ਇੱਕ ਮਾਤਾ ਤੂੰ ਰੁਪਈਏ ਲੈ ਕੇ ਆਉਂਦੀ ਕੁੜੀ ਬਾਹਰ ਤੋਰਨ ਵਾਸਤੇ ਕਰਮਜੀਤ ਨਾਂ ਦੀ ਕੁੜੀ ਆ ਹੈਗੀ ਆ ਦੇਖੋ ਨਾ ਤਾਂ ਕੁੜੀ ਬਾਹਰ ਤੋਰੀ ਨਾ ਪੈਸੇ ਮੋੜੇ ਤਾਂ ਗੱਲ ਕੀ ਹੈ ਦੁਨੀਆ ਪੰਜਾਬ ਲਈ ਆਪਾਂ ਬਹੁਤ ਕੁਛ ਕਰਨਾ ਜੀ ਪੈਸੇ ਕਿਉਂ ਪਹਿਲਾਂ ਲੈਂਦੇ ਤੁਸੀਂ ਅਗਲੇ ਤੋਂ ਤੁਹਾਡੇ ਕੋਲ ਕਾਗਜ਼ ਪੱਤਰ ਓਕੇ ਲਈ ਇਹ ਗੱਲ ਕੀ ਹੈ ਤੁਸੀਂ ਬਹੁਤ ਤੰਗ ਕਰਦੇ ਆ ਅੱਜ ਤੱਕ ਮੈਂ ਤਾਂ ਜਿਹੜਾ ਤੁਹਾਡੇ ਡੀਲਰ ਆ ਪਕਾਉਂਦੀ ਕਰਦੇ ਵੱਖ ਗਿਆ ਬਾਈ ਗਲਤੀ ਹੋ ਗਈ ਕੰਮ ਹੋ ਜਾਂਦਾ
अज तो बाद तेरी कंप्लेंट ना जी ठीक है जी ठीक है जी नहीं मैं तेरी दुकान ते आजू नहीं नहीं ठीक है जी नहीं आनी कंप्लेंट नहीं जा फिर ठीक है आएगा अभी तू गड्डी कर आप लक्ष्मी वीर बोल चलिए समाज का छोटे बच्चे सारा सत्कार करके जल्दबाजी जे तन्ने कोई इहो जिहा गलत कदम नहीं चुकना हैगा ਤੇ ਵੀਰੇ ਜੀ ਨਹੀਂ ਦਿੰਦੇ ਹੈਗੇ ਕੀ ਕਰੀਏ ਕੋਈ ਗੱਲ ਨਾ ਕੋਈ ਸੱਚਾ ਬੋਲਦਾ ਉਹਨਾਂ ਨੂੰ ਇਹ ਸਰਕਾਰ ਦੱਬ ਲੈਂਦੀ ਹੈ ਸੱਚ ਬੋਲਣ ਵਾਲਾ ਦਾ ਹਮੇਸ਼ਾ ਕਾਲੇ ਕੁੱਟੇ ਜਾਂਦਾ ਹੁੰਦਾ ਲੱਕੇ ਵੀਰੇ ਮੈਂ ਤਾਂ ਸੋਚ ਲਿਆ ਕੱਲੀ ਜ਼ਿੰਦਗੀ ਆ ਇੱਕ ਵਾਰ ਜ਼ਿੰਦਗੀ ਮਿਲੀ ਆ ਲੋਕਾਂ ਦਾ ਡਟ ਕੇ ਭਲਾ ਕਰੋ ਬਾਕੀ ਤੁਹਾਡੇ ਵਰਗੇ ਭਾਈ ਖੜੇ ਨੇ ਜ਼ਿੰਦਗੀ ਮਹਿਰ ਆ ਬਸ ਆ ਜਾ ਤੈਨੂੰ ਇੱਕ ਗੱਲ ਸਮਝਾਵਾਂ ਮੈਂ ਦੋਨੇ ਭਾਈਆਂ ਦੀ ਗੱਲ ਆ ਗੱਲ ਆਇਆ ਚੱਲ ਠੀਕ ਆ ਪਰ ਨੇ ਵੀਰ ਮੈਂ ਜਾਣਾ रैली कढ़नी है एक अपने तो उहदे विच भी मैं शामिल होना गा तो हुण तू घरे जा ते अपने मुंडियां नूं समझा जाके ठीक है भी इहो जिहा कोई हुल्लड़बाजी नहीं करनी कोई रौला नहीं पाउणा कुछ नहीं करना हैगा आपां ने शांत मई नाल ही रहना ठीक है होर दस जे कोई तेरे दिल च गल रखे भाई मैं थोड़ा जिहा काम चलिया तुसीं पिंड नूं चलो आपां फोन ते गल करदे हां ठीक है छोटे वीर ठीक है वीरे लखे ठीक है ओके छोटे भाई आ जान दो डरते क्यों तुसी किवें खड़े हो गए भाई पुलिस की गड्डी आ गई भैन चोद तुसी बैठो अरे बने ने सालो रहते कर रहे हो ने पागल जे सारा डर दे कदो की करे आप बैठो सारा सच्चे बंदे आओ इस भांडे चक चल बैठा ने परचा दर्ज हो गया ठीक है धक्का करदा तू बहुत ज्यादा चक इन ਬਾਈ ਆ ਕੇ ਨੱਤ ਪਾਰੇਗਾ ਤੂੰ ਜਾਵੇ ਘਰ ਜਾ ਸਾਈਡ ਤੋਂ ਕੇ ਪੁਲਿਸ ਵਾਲਾ ਅਫਸਰਾ ਸਾਈਡ ਤੋਂ ਕੇ ਗੱਲ ਕਰ ਕਿਵੇਂ ਪਾਇਆ ਇਹਨਾਂ ਨੇ ਵਰਦੀ ਵਾਲੇ ਤੋਂ ਵਰਦੀ ਵਾਲੇ ਤੂੰ ਮੇਰੇ ਨਾਲ ਗੱਲ ਕਰ ਚੱਲ ਮੈਂ ਚੱਲਦਾ ਕੌਣ ਆ ਤੂੰ ਚੱਲ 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 ਠਾਵੇਂ ਚੱਲ ਚਲੋ ਤੁਸੀਂ ਆ ਕੇ ਮਿਲ ਜਾਓਗੇ ਸਾਡੇ ਬੰਦੇ ਨੂੰ ਉਹ ਕੋਈ ਨਾ ਪੁੱਤ ਤੁਸੀਂ ਬੈਠੋ ਚੱਕੀ ਖੋਲੋ ਮੁੰਡਿਆ ਕਿਵੇਂ ਲਏ ਹੋ ਖੋਲੋ ਚੱਕੀ ਸਿੱਟ ਚੱਲ ਬੈਠਾ ਚੱਲ ਵੀ ਆ ਜਾ ਮੈਂ ਕਿਹੜਾ ਦੱਬਦਾ ਦਿੱਤੋ ਬੈਠ ਬੈਠ ਚੱਲ ਆ ਜਾ ਚਲੋ ਮਾਰ ਚਲੋ तेनूं भी समझना चाहीदा तू भी पंजाब दा बंदा ठीक है ना सरकार आ सरकार नूं कह दा सकदा भी धक्का इह 10,000 रुपये पिछे रौला पाऊ वह करोड़ा रुपया लोगों का देता मैंने मेरे को दिता रब ने सब कुछ आ समझ गया चल मैं ਤੈਨੂੰ ਬਦਮਾਸ਼ੀਆਂ ਕਰਵਾਉਣਾ ਤੈਨੂੰ ਮੈਂ ਕੋਰਾ ਬਾਹਰ ਨਿਕਲ ਦੇ ਦੱਸੂ ਤੈਨੂੰ ਵੀ ਲਾਓ ਚੱਲ
ਤੈਨੂੰ ਦੇਖ ਲਾ ਬੜੇ ਬਦਮਾਸ ਨੂੰ। ਕੋਈ ਨੀ ਕੋਈ ਨੀ ਦੇਖ ਲਾ, ਇਹ ਬਹੁਤ ਆਪਣੇ ਆਪ ਨੂੰ ਬਹੁਤ ਬੜਾ ਬਦਮਾਸ ਸਮਝਦਾ ਸੀ ਨਾ ਤੂੰ। ਤੇਰੀ ਅਕਲ ਟਿਕਾਣੇ ਇੱਕ ਘੰਟੇ ਚ ਲਿਆ ਦੂੰਗਾ, ਮੇਰਾ ਨਾਮ ਪਤਾ ਕੀ ਆ, ਤੇਰੇ ਵਰਗਿਆਂ ਨੂੰ ਬਹੁਤ ਨੂੰ ਰੋਂਦੇ ਆ। ਫਿਰ ਟਿਕੇ ਉਹ ਬੰਦਾ ਹੈ, ਕੋਈ ਰਾਕਸ਼ਸ ਤਾਂ ਨੀ ਤੂੰ? ਤੂੰ ਹੈ ਕੀ? ਜਾ ਹੁਣ ਜੇਲ੍ਹ ਦੀ ਹਵਾ ਖਾ, ਬਹੁਤ ਬਦਮਾਸੀ। ਕੋਈ ਨੀ ਜੇਲ੍ਹ ਦੀ ਹਵਾ ਵੀ ਖਾ ਲਾਂਗੇ। ਹੁਣ ਟੋਪੀਆਂ ਦੇ ਕੇ ਸਾਰਾ ਖਰਚਾ ਪਰਚਾ ਮੋਦੀ ਦਾ ਨੀ ਗਾ ਇਹ। ਉਹ ਕੋਈ ਨਾ ਤੂੰ ਟੈਨਸ਼ਨ ਨਾ ਲੈ, ਓਏ ਆ ਜੂ ਬਾਹਰ ਘਬਰਾਣਾ ਨਾਲੇ ਆ ਜੂ, ਤੈਨੂੰ ਲੱਗੂ ਪਤਾ ਸਾਰਾ ਪੰਜਾਬ ਮੇਰੇ ਨਾਲ ਆ, ਤੂੰ ਮੇਰਾ ਕੀ ਕਰ ਲੇਗਾ ਨਾਲ? ਓਏ ਜਾ ਦੋ ਦੰਗ ਮਾਰਨੇ ਗੱਲਾਂ, ਉਹ ਦੇਖ ਲਈ, ਓਏ ਦੇਖ ਲਈ ਸਾਰਾ ਪੰਜਾਬ ਖੜੂਗਾ, ਤੂੰ ਕੀ ਗੱਲਾਂ ਕਰਦਾ ਮੇਰੇ ਨਾਲ ਐਸਪੀ, ਕੱਲਾ ਕਰਦਾ ਤੂੰ ਮੇਰੇ ਨਾਲ, ਇਹ ਨਾ ਟੈਨਸ਼ਨ ਲਈ, ਬਾਹਰ ਤਾਂ ਮੈਂ ਆ ਜੂ, ਟੈਨਸ਼ਨ ਨਾ ਲੈ ਲਈ। ਪਾਨਾ ਸਿੱਧੂ ਜਿੰਦਾਬਾਦ, ਪਾਨਾ ਸਿੱਧੂ ਜਿੰਦਾਬਾਦ, ਪਾਨਾ ਸਿੱਧੂ ਜਿੰਦਾਬਾਦ, ਪਾਨਾ ਸਿੱਧੂ ਜਿੰਦਾਬਾਦ। ਸਤਿ ਸ੍ਰੀ ਅਕਾਲ ਮੇਰੇ ਸਾਰੇ ਪੰਜਾਬੀ ਵੀਰਾਂ ਨੂੰ। ਇਹ ਆਪਣਾ ਜਿਹੜਾ ਇਕੱਠ ਹੋਇਆ, ਇਹ ਇਕੱਠ ਹੋਣ ਦਾ ਇਹ ਮਕਸਦ ਹੈ, ਜਿਹੜਾ ਆਪਣਾ ਪਾਨਾ ਸਿੱਧੂ ਲੋਕਾਂ ਦੇ ਭਲੇ ਲਈ ਕੰਮ ਕਰਦਾ ਸੀਗਾ, ਏਜੰਟਾਂ ਤੋਂ ਪੈਸੇ ਮੜਵਾਉਂਦਾ ਸੀ, ਲੋਕਾਂ ਦੇ ਧੱਕੇ ਕੀਤੇ ਹੋਏ ਕਬਜ਼ਿਆਂ ਤੋਂ ਉਹਨਾਂ ਨੂੰ ਛੁਡਾਉਂਦਾ ਸੀਗਾ, ਤਾਂ ਉਹਨਾਂ ਨੇ ਪੁਲਿਸ ਸਰਕਾਰ ਨੇ ਚੱਕ ਕੇ ਦੇ ਕੇ ਝੂਠਾ ਪਰਚਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਦੇਤਾ। ਤਾਂ ਸਾਰੇ ਪੰਜਾਬੀਆਂ ਨੂੰ ਹੱਥ ਬੰਨ ਕੇ ਬੇਨਤੀ ਹੈ ਇਹ ਵੀ ਸਾਰੇ ਜਾਣੇ ਇਕੱਠੇ ਹੋ ਕੇ, ਸਾਡਾ ਇੱਕ ਦੂਜੇ ਨਾਲ ਇਕੱਠੇ ਹੋ ਕੇ ਇੱਕਜੁੱਟ ਬਣਾ ਕੇ ਤਾਂ ਆਪਾਂ ਚੱਲੀਏ, ਤਾਂ ਭਾਨੇ ਸਿੱਧੂ ਨੂੰ ਆਪਾਂ ਜੇਲ੍ਹ 'ਚੋਂ ਰਿਹਾ ਕਰਾਈਏ। ਧੰਨਵਾਦ। ਭਾਂਡਾ ਸਿੱਧੂ ਜਿੰਦਾਬਾਦ, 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 ਭਾਂਡਾ ਸਿੱਧੂ ਜਿੰਦਾਬਾਦ, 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 ਭਾਂਡਾ ਸਿੱਧੂ ਜਿੰਦਾਬਾਦ, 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ, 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ, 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 ਭਾਂਡਾ ਸਿੱਧੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੁਸੀਂ ਉਰੇ ਆ ਕੇ ਇੰਨਾ ਇਕੱਠ ਕਰਕੇ ਲੋਕਾਂ ਨੂੰ ਭੜਕਾਉਣਾ ਚਾਹੁੰਦੇ ਹੋ? ਇਹ ਦੱਸੋ ਭੜਕਾਉਣਾ ਚਾਹੁੰਦੇ ਹੋ? ਅਸੀਂ ਤੁਹਾਨੂੰ ਸਰਕਾਰ ਨੂੰ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਆ, ਜਿਹੜਾ ਇਹ ਇਕੱਠ ਦੇਖ ਰਹੇ ਹੋ, ਇਹ ਕੋਈ ਇਕੱਠ ਪੈਸੇ ਦੇ ਕੇ ਇਕੱਠਾ ਨਹੀਂ ਕੀਤਾ ਹੋਇਆ, ਇਹ ਕਿਸੇ ਨੂੰ ਲਾਲਚ ਦੇ ਕੇ ਨਹੀਂ ਇਕੱਠਾ ਕੀਤਾ ਹੋਇਆ। ਇਹ ਜਿਹੜਾ ਭਾਨਾ ਸਿੱਧੂ ਤੁਸੀਂ ਚੱਕ ਕੇ ਜੇਲ੍ਹ ਦੇ ਵਿੱਚ ਪਾਤਾ, ਇਹ ਸਾਰੇ ਉਹਦੇ ਕੰਮ ਕੀਤੇ ਹੋਏ, ਸਾਰੀ ਏਜੰਟਾਂ ਪਿੱਛੇ ਤੁਸੀਂ ਨਿਗਾਹ ਮਾਰ ਲਓ, ਇਹ ਸਾਰੇ ਬੰਦੇ ਉਹੀ ਨੇ। ਭਾਨੇ ਸਿੱਧੂ 'ਤੇ ਪਰਚਾ ਹੋਇਆ ਸੀ, ਠੀਕ ਆ, ਉੱਪਰੋਂ ਆਰਡਰ ਆਏ ਸੀ, ਠੀਕ ਆ, ਉਹਨੂੰ ਚੱਕਿਆ, ਬਰੰਟ ਉਹਦੇ ਕੱਟੇ ਹੋਏ ਸੀ। ਅਗਰ ਤੁਹਾਨੂੰ ਕੋਈ ਵੀ ਪ੍ਰੋਬਲਮ ਆ, ਤੁਸੀਂ ਕੋਰਟ 'ਚ ਜਾਓ, ਠੀਕ ਆ। ਲੋਕਾਂ ਨੂੰ ਭੜਕਾਉਣ ਦਾ ਇੱਥੇ ਦਾ ਤਰੀਕਾ ਅਜਮਾਓ ਨਾ, ਇਹ ਨਹੀਂ ਚੱਲਣਾ, ਤੁਸੀਂ ਇਹ ਕੁਛ ਉਰੇ ਨਹੀਂ ਕਰ ਸਕਦੇ। ਤੁਸੀਂ ਇਹ ਸਰਕਾਰਾਂ ਆਪਦੇ ਦਿਮਾਗ ਦੇ ਵਿੱਚੋਂ ਇੱਕ ਗੱਲ ਕੱਢ ਦਿਓ ਕਿ ਸਾਡਾ ਜਿੰਨਾ ਯੂਥ ਆ ਇਹ ਮਗਰ, ਕੋਈ ਧੱਕਾ ਨਹੀਂ ਕਰਨ ਵਾਲਾ ਹੈਗਾ, ਕੋਈ ਲੱਤ ਬਾਂਹ ਨਹੀਂ ਮਾਰਨ ਵਾਲਾ ਹੈਗਾ। ਜਿਹੜੇ ਗੱਲਾਂ ਨਾਲ ਅਸੀਂ ਕਹਿੰਦੇ ਹਾਂ ਤੁਹਾਨੂੰ ਵੀ ਸਾਡੀ ਪੰਜਾਬ ਦੀ ਆਵਾਜ਼ ਜੋ ਉੱਠਦੀ ਆ, ਉਸ ਨੂੰ ਚੱਕ ਕੇ ਤੁਸੀਂ ਜੇਲ੍ਹ ਦੇ ਵਿੱਚ ਦੇ ਦਿੰਦੇ ਹੋ, ਉਹ ਨਜਾਇਜ਼ ਕਰੂਗਾ। ਸਰਕਾਰ ਪਹਿਲਾਂ ਅਸੀਂ ਬੈਠੇ ਆ, ਸਾਡਾ ਅਫਸਰ ਆਦਮੀ ਸਾਡੇ ਕੋਲ ਜੋ ਵੀ ਆਉਣਾ ਕੇਸ ਅਸੀਂ ਦੇਖਾਂਗੇ। ਹੁਣ ਤੁਸੀਂ ਪੁਲਿਸ ਵਾਲੇ ਦਾ ਕੰਮ ਕਰਨਾ ਕਾਹਤੋਂ ਸ਼ੁਰੂ ਕਰਤਾ? ਅਸੀਂ ਸਾਡਾ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡਾ ਕੋਈ ਵੈਰ ਨਹੀਂ ਹੈਗਾ। ਸਾਡਾ ਜਿਹੜਾ ਭਾਨਾ ਸਿੱਧੂ ਤੁਸੀਂ ਨਜਾਇਜ਼ ਝੂਠੇ ਪਰਚੇ ਦੇ ਕੇ ਕੋਰਟ 'ਚ ਜਾਓ, ਉੱਥੇ ਜਾ ਕੇ ਦੇਖੋ ਜੱਜ ਕੀ ਕਹਿ ਰਿਹਾ। ਜਿਹੜੇ ਜੱਜ ਦੀ ਸੁਣਵਾਈ ਹੋਊਗੀ ਉਹੀ ਆਰਡਰ ਓਕੇ ਕੀਤੇ ਜਾਣਗੇ। ਤੁਸੀਂ ਐਵੇਂ ਹੀ ਨਾ ਲੋਕਾਂ ਨੂੰ ਪਰੇਸ਼ਾਨ ਕਰੋ, ਕੰਮ ਕਾਰ ਕਰਨ ਤੋਂ ਲੋਕਾਂ ਨੂੰ ਤੁਸੀਂ ਭੜਕਾ ਰਹੇ ਹੋ। ਜਿਹੜਾ ਤੁਹਾਡੇ ਥਾਣੇ ਦੇ ਅੰਦਰ ਭਾਨਾ ਸਿੱਧੂ ਸਾਡਾ ਭਰਾ, ਲੋਕਾਂ ਦਾ ਹਮਦਰਦੀ, ਥਾਣੇ ਦੇ ਵਿੱਚ ਕੀਤਾ ਹੋਇਆ ਝੂਠਾ ਪਰਚਾ ਦੇ ਕੇ ਉਹਨੂੰ ਤੁਸੀਂ ਰਿਹਾ ਕਰੋ, ਉਹਨਾਂ ਚਿਰ ਅਸੀਂ ਇੱਥੇ ਬੈਠੇ ਹਾਂ, ਇੱਥੇ ਧਰਨਾ ਦੇਵਾਂਗੇ ਅਸੀਂ, ਬਹਿ ਜਾਓ ਵੀ ਸਾਰੇ ਜਾਣੇ। ਤੁਹਾਨੂੰ ਇੱਕ ਗੱਲ ਕਹੀ ਆ ਵੀ ਦੇਖੋ ਉਰੇ ਬੈਠਣ ਦਾ ਕੋਈ ਫਾਇਦਾ ਨਹੀਂ, ਤੁਸੀਂ ਆਪਣੀ ਮਰਜ਼ੀ ਦੇ ਨਾਲ ਬੈਠ ਰਹੇ ਹੋ ਉਰੇ, ਠੀਕ ਆ ਨਾ? ਤੁਸੀਂ ਆਪਣੀ ਮਰਜ਼ੀ ਦੀ ਆਜੂ ਬਣਾਉਂਗੇ, ਪ੍ਰਦਰਸ਼ਨ ਦਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਣੀ। ਪਾਨਾ ਸਿੱਧੂ ਜਿੰਦਾਬਾਦ, ਜਿੰਦਾਬਾਦ, ਪਾਨਾ ਸਿੱਧੂ ਜਿੰਦਾਬਾਦ, ਜਿੰਦਾਬਾਦ। ਲਾ ਇਹ ਬੜੇ ਉਹ ਸਾਲਿਆਂ ਨੂੰ ਖਾਦਾ ਨਹੀਂ ਕਿਵੇਂ ਮਾਰੀ ਜਾਂਦਾ ਇਹ? ਲਓ ਜਨਾਬ ਤੁਸੀਂ ਉਹ ਪੁੱਟੋ, ਮੈਂ ਤੁਹਾਡਾ ਨਹੀਂ ਮੰਨਦਾ। ਪੰਜਾਬ ਚ ਵਸਿਆ ਹੋਇਆ ਤੂੰ, ਕੱਢ ਲੈ ਜਿਹੜਾ ਜ਼ੋਰ ਲਾਉਣਾ ਮੇਰੇ ਤੇ ਕੁੱਟ ਕੇ ਕੱਢ ਲੈ, ਕੋਈ ਚੱਕਰ ਨੀ ਮੈਨੂੰ। ਪਾਨਾ ਇਹ ਫੌਲਦੂ ਬੰਦੇ ਨੀ ਹੈਗੇ, ਪਾਨਾ ਪਾਨਾ ਮੰਨ ਜਾ, ਬਹੁਤ ਹੋ ਗਈ ਹੁਣ ਮੰਨ ਜਾ, ਕੱਲੀ ਕੱਲੀ ਗੱਲ ਮੰਨ ਜਾ।
ਉਹ ਭਾਨੇ ਦਾ ਨੀ ਕੁਛ ਹੁੰਦਾ, ਭਾਨਾ ਭਾਨਾ ਹੀ ਆ। ਪਰ ਇੱਕ ਗੱਲ ਕਹਿਣਾ ਮਿੱਤਰਾ, ਸੱਚਾਈ ਆ, ਕੋਈ ਚੋਰੀ ਚੱਪਾ ਨੀ ਕੀਤਾ। ਜੇ ਲੋਕਾਂ ਦੇ ਪੈਸੇ ਖਾਣੇ ਹੁੰਦੇ ਨਾ, ਲੱਖਾਂ ਰੁਪਇਆ ਕਰੋੜਾਂ ਰੁਪਇਆ ਖਾ ਜਾਂਦਾ, ਇੱਕ ਰੁਪਇਆ ਨੀ ਕਿਸੇ ਦਾ ਖਾਧਾ। ਜਿਹੜੇ ਇਲਜ਼ਾਮ ਲਾਇਆ ਨਾ ਮੂਰੇ ਆਉਣ ਦੇ, ਸਾਰਾ ਕੁਛ ਸੱਚ ਆਊ ਇੱਥੇ। ਭਾਨਾ ਏ, ਭਾਨਾ ਦਾ ਕਿਸੇ ਦਾ ਰੁਪਇਆ ਨੀ ਖਾਧਾ। बंदे बहुत ज्यादा ने, कट थाने दे मूरे थाना घेरिया पे अपना जी। हां जी हां जी हां जी, एमएलए साहब जी। चलो फिर ठीक है, मैं एमएलए साहब नूं जाके मिलदा जी। बैठो, ठीक ठाक वधिया, तुसीं सुनाओ। बस वधिया जी। सर जी, बहुत ज्यादा बाहरला माहौल खराब हो चुका। लखां सुधारा ने ਉਹ ਥਾਣੇ ਦੇ ਮੂਹਰੇ ਰੋਡ ਬਿਲਕੁਲ ਹੀ ਜਾਮ ਕੀਤੇ ਗਏ ਨੇ। ਤਾਂ ਤੁਸੀਂ ਇਹ ਦੇਖੋ ਹੁਣ ਕੀਤਾ ਕੀ ਜਾਵੇ। ਸਰ ਅਸੀਂ ਤੁਹਾਡੇ ਕੋਲ ਆਇਆ। ਦੇਖੋ, ਜੋ ਭਾਨਾ ਸਿੱਧੂ ਇੱਕ ਮਸ਼ਹੂਰ ਹਸਤੀ ਬਣ ਚੁੱਕਿਆ ਸੀ ਤੇ ਉਹਦੇ ਕਰਕੇ ਲੋਕ ਇਕੱਠ ਮਾਹੌਲ ਭੜਕ ਰਿਹਾ, ਤੇ ਜੋ ਵੀ ਜ਼ਿਆਦਾ ਤੰਗ ਕਰਦਾ ਜਾਂ ਜ਼ਿਆਦਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਉਹਨੂੰ ਚੱਕ ਕੇ ਅੰਦਰ ਦਓ, ਬਾਕੀ ਮੈਂ ਬੈਠਾ ਪਿੱਛੇ। ਠੀਕ ਹੈ। ਜੈ ਹਿੰਦ ਸਰ। ਮਾਹੌਲ ਮੈਨੂੰ ਜ਼ਿਆਦਾ ਖਰਾਬ ਹੁੰਦਾ ਲੱਗ ਰਿਹਾ। ਮੈਨੂੰ ਲੱਗਦਾ ਵੀ ਮੈਨੂੰ ਸੀਐਮ ਸਾਹਿਬ ਨਾਲ ਗੱਲ ਕਰਨੀ ਪਊ। ਹੈਲੋ ਸੀਐਮ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਠਾਕ ਸਰ, ਤੁਸੀਂ ਦੱਸੋ ਜੀ। ਸਰ ਮਾਹੌਲ ਥੋੜਾ ਖਰਾਬ ਹੁੰਦਾ ਲੱਗ ਰਿਹਾ ਜੀ। ਜਿਹੜਾ ਆਪਣਾ ਲੱਖੇ ਸਿਧਾਣੇ ਦਾ ਧਰਨਾ ਲਾਇਆ ਹੋਇਆ ਨਾ, ਉਹਦੇ ਪਿੱਛੇ ਯੂਥ ਬਹੁਤ ਜ਼ਿਆਦਾ ਤੁਰ ਰਿਹਾ ਗਾ, ਤਾਂ ਕਰਕੇ ਧਰਨੇ ਦੇ ਮਾਹੌਲ ਖਰਾਬ ਹੋਣ ਦੇ ਖਦਸ਼ੇ ਨੇ। ਸੋ ਤੁਸੀਂ ਨਾ ਕੋਈ ਮੈਨੂੰ ਇਸ ਤਰ੍ਹਾਂ ਦੀ ਸਲਾਹ ਦਿਓ ਵੀ ਆਪਾਂ ਕਿਵੇਂ ਕੰਟਰੋਲ ਕਰੀਏ ਮਾਹੌਲ ਨੂੰ ਜੀ। ਹਾਂਜੀ ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਠੀਕ ਹੈ ਸਰ ਠੀਕ ਹੈ। ਹਾਂਜੀ ਹਾਂਜੀ ਠੀਕ ਹੈ ਜੀ ਸਰ, ਮੈਂ ਆਰਡਰ ਦੇ ਦਿੰਦਾ ਸਰ ਆਪਣੇ। ਠੀਕ ਹੈ ਜੀ, ਓਕੇ, ਥੈਂਕ ਯੂ ਸਰ, ਓਕੇ। ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ ਜਿਹੜੇ ਭਾਨੇ ਸਿੱਧੂ ਦੀ ਰਿਹਾਈ ਵਾਸਤੇ ਜੋ ਕਿ ਧਰਨਾ ਪ੍ਰਦਰਸ਼ਨ ਦੇ ਵਿੱਚ ਆਪਾਂ ਇਕੱਠੇ ਹੋਏ ਸੀ। ਸੋ ਹੁਣ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਵੀ ਭਾਨਾ ਸਿੱਧੂ ਰਿਹਾ ਕੀਤਾ ਗਿਆ। ਸੋ ਆਪਾਂ ਧਰਨਾ ਸਮਾਪਤ ਕਰੀਏ ਤੇ ਭਾਨੇ ਸਿੱਧੂ ਨੂੰ ਮਿਲੀਏ ਜਾ ਕੇ ਆਪਾਂ। ਆ ਜਾਓ ਵੀਰੇ, ਭਾਨਾ ਸਿੱਧੂ ਜਿੰਦਾਬਾਦ, ਜਿੰਦਾਬਾਦ, ਭਾਨਾ ਸਿੱਧੂ, ਜਿੰਦਾਬਾਦ, ਭਾਨਾ ਸਿੱਧੂ, ਜਿੰਦਾਬਾਦ, ਭਾਨਾ ਸਿੱਧੂ, ਜਿੰਦਾਬਾਦ।